ਅਸਲਾਮ ਵਾਲੇਕੁਮ ਜੀ ਭਾਅ ਜੀ, ਕੀ ਹਾਲ ਹੈ? ਠੀਕ ਠਾਕ? ਸਭ ਖੈਰੀਅਤ ਦੇ ਨਾਲ ਨੇ। ਅੱਛਾ ਸਰ, 2022 ਮਾਡਲ ਦਾ ਡੱਬਾ ਜੇ, ਸਾਰਾ ਸਮਾਨ ਗੱਡੀ ਨੂੰ ਲੱਗਾ, ਸੀਟਾਂ, ਬੰਪਰ, ਮੈਟਿੰਗ, ਪੋਸ਼ਿੰਗ, ਟਾਇਰ ਚੇਂਜ ਨੇ ਗੱਡੀ ਦੇ, ਨੰਬਰ ਪੰਜਾਬ ਦਾ ਲੱਗਾ, 22 ਮਾਡਲ ਆ ਇਹ। ਸਰ ਗੱਡੀ ਕਿਸ਼ਤਾਂ 'ਤੇ ਲੀਜ਼ ਹੋਈ ਸੀਗੀ, ਲੇਕਿਨ ਇਹ ਹੁਣ ਕੈਸ਼ਾਂ ਦੀ ਗੱਡੀ ਹੋ ਗਈ ਹੈ। ਲੀਜ਼ 'ਤੇ ਕਰਾਈ ਸੀ ਲੇਕਿਨ ਕੈਸ਼ਾਂ 'ਤੇ ਹੋ ਗਈ ਗੱਡੀ। ਕੈਸ਼ਾਂ ਦਾ ਆਪਣਾ ਡੱਬਾ ਜੇ ਅਤੇ ਸੇਲ ਕਰਨਾ ਜੇ, 13.5 ਲੱਖ ਰੁਪਏ ਦੀ ਡਿਮਾਂਡ ਆ ਕਿ ਦੋਸਤ ਭਾਈ ਨੂੰ ਚਾਹੀਦਾ ਹੋਵੇ ਤਾਂ ਰਾਬਤਾ ਕਰਿਆ ਜੇ। ਲੋਕੇਸ਼ਨ ਇਹਦੀ ਸ਼ਾਹਕੋਟ ਆ, ਕਾਰ ਜ਼ੋਨ ਜਨਾਬ, ਮਿਹਰਬਾਨੀ ਜੀ। ਅਸਲਾਮ ਵਾਲੇਕੁਮ ਭਾਈ ਜਾਨ, ਇਹ 2006 ਮਾਡਲ ਦੀ ਐਕਸਲ ਆਈ ਹੈ, ਬਾਹਰੋਂ ਗੱਡੀ ਸਾਰੀ ਰੰਗੀ ਆ, ਅੰਦਰੋਂ ਗੱਡੀ 90% ਜੈਨੂਅਨ ਜੇ, ਹੌਦਾ ਕੁਪੇ ਬੜੇ ਸੋਹਣੇ ਨੇ ਗੱਡੀ ਦੇ, ਸੱਜੀ ਸਾਈਡ ਦੇ ਉੱਤੇ ਮੱਛਲੀ ਦੇ ਉਤਲੀ ਸਾਈਡ 'ਤੇ ਜਿਹੜਾ ਫੈਂਡਰ ਲੱਗਾ, ਫੈਂਡਰ ਦੇ ਨਾਲ ਜਨਾਬ ਥੋੜ੍ਹੀ ਜਿਹੀ ਗੱਡੀ ਰੰਗ ਹੋਈ ਆ, ਵੱਜੀ ਲੱਗੀ ਕਿਤੇ ਨਹੀਂ ਗਈ, ਐਕਸੀਡੈਂਟ ਕੋਈ ਨਹੀਂ ਗੀ, ਏਸੀ ਚਾਲੂ ਆ ਮੌਕੇ 'ਤੇ, ਬੁੱਕ ਫੈਲ ਜੈਨੂਅਨ। 2006 ਮਾਡਲ ਆ ਇਹ ਜਨਾਬ, ਵਾਲੀ 11.5 ਲੱਖ ਰੁਪਈਆ ਡਿਮਾਂਡ ਆ, ਮੌਕੇ 'ਤੇ ਕਮੀ ਪੇਸ਼ੀ ਹੋ ਜਾਏਗੀ। ਜਿੱਦਾਂ ਭਰਾ ਕਹੇਗਾ ਕਿ 10-11 ਮਾਡਲ, 12 ਮਾਡਲ XLI ਦੇ ਨਾਲ ਇਹਦਾ ਐਕਸਚੇਂਜ ਵੀ ਹੋ ਜਾਏਗਾ। ਲੋਕੇਸ਼ਨ ਭਾਈ ਜਾਨ ਦੀ ਸ਼ਾਹਕੋਟ, ਕਾਰ ਦੋਂ ਤੇ ਆ, ਕਿਸੇ ਦੋਸਤ ਭਾਈ ਨੂੰ ਚਾਹੀਦੀ ਹੋਵੇ ਜਾਂ ਕੋਈ ਐਕਸਚੇਂਜ ਕਰਨਾ ਚਾਹੁੰਦਾ ਹੋਵੇ, ਦੂਸਰੇ ਪੈਸੇ ਅਸੀਂ ਨਗਦ ਦੇ ਦਿਆਂਗੇ, ਅਤੇ ਕਿਸੇ ਦੋਸਤ ਭਾਈ ਦੀ ਕੋਈ ਸਮਝ ਆਉਂਦੀ ਹੋਵੇ ਗੱਲ 'ਤੇ ਲਾਜ਼ਮੀ ਰਾਬਤਾ ਕਰਿਆ ਜੀ, ਮਿਹਰਬਾਨੀ।